पंडित जी हुण तुसी की दा इंतजार कर रहे हो? असी तां पहले ही बहुत समा बर्बाद कर लिया ज्यादा सोचन च, हुण सानू बिल्कुल समा नहीं गवाना चाहिदा। लो हुणे लो जी। अरमान, सानू भी अग्गे चलना चाहिए, मुहूर्त का समा निकलिया जा रहा। कन्या दे माता पिता अगे आऊं जी कन्यादान वास्ते। पंडित जी, देशो दा कन्यादान मैं करांगी। ते फिर सिंपल दा कन्यादान मैं करूंगी। तेरा व्याह सीगा, जिद्दां ही मैनूं तेरे व्याह दा पता लग्गिया, मैं तां भज्जी आई आं। नाले व्याह दे सारे सगन तां मैं ही करने आं। मैं नहीं करने तां होर किन्ने करने आं, हैं? आखिर मैं तेरी मां है। अज तां मेरी धी बहुत ही सोहणी लग रही है, किसी दी नजर ना लग जाए। वो गल तो है मम्मी, तुहाडी धी वैसे हर रोज ही सोहनी लग रही है, पर आज कुछ ज्यादा ही कमाल लग रही है। वो तो है, बहुत ही जल्दी तेरे इस सोहने पन दा सानू फायदा मिलन जा रहा है। तू इतनी सोहनी जो हैगी है। कन्या अपना हाथ वरदे हाथ च देवे। ਵਧੂ ਦਾ ਹੱਥ ਵਰਦੇ ਹੱਥ ਦੋ ਜੀ। गठबंधन लिया हो जी। ਮਾਲਾ ਵਾਸਤੇ ਖੜੇ ਹੋ ਜੀ।
तीन फेरे वाली लड़की अगे हो जाए। छे फेरे होए जे जे सत पूरे करो। देशो जी सब नकली है, पंडित भी ते मंत्र किसी ने भी नोटिस भी नहीं किया, तुसी बेफिक्र रहो। पूरे हो गए जी, हुण तुसी मंगल सूत्र वास्ते संदूर वास्ते बैठो। ਵਿਆਹ ਸੰਪੰਨ ਹੋਇਆ ਜੀ। ਫਾਈਨਲੀ ਅੱਜ ਤੂੰ ਸਾਡੇ ਘਰ ਦੀ ਨੂੰਹ ਬਣ ਹੀ ਗਈ। ਪੁੱਤ ਵੱਡਿਆਂ ਦਾ ਆਸ਼ੀਰਵਾਦ ਲਈਦਾ। खुश रहो। खुश रहो पुत्र। जोंदी रहो। देशो पुत्र तू एक बार अपना समान चेक कर ले, फिर आप गड्डी च रखवा दिंदे हां।
ते फिर घर चलदे आपा। फाइनली अज तू साडी नूं बाणी गई पुत्र, वड्डियां दा आशीर्वाद लईदा। सर जी, साडा व्याह हो गया, साडा व्याह संपन्न हो गया। असीं उस अगनी दे सामने 7 फेरे लिते ने। ए हुण कोई नाटक नहीं रहा सर जी, ए सच है। देशो जी, सब तुसीं की कह रहे हो? शांत हो तुम, इदां दा कुछ नहीं होया। नहीं सर जी, तुहाडे लई शायद मंगल सूत्र सिंदूर का कोई महत्व नहीं, पर मेरे लिए बहुत ज्यादा मतलब है। तुसी जानते हो इहदा मतलब की है? मैं जानता हाँ देशो जी, पर नकली विआह दे लई भी तां सानू इह सब कुछ करना ही पैना सी ना। नहीं, साडा सच्चे च विआह हो गया, असीं की कर बैठे? देशो जी, नहीं सर जी, असीं नाटक नाटक चीज़ व्याह करा लिया। देशो जी, मेरी गल सुनो, साडा व्याह हो गया। देशो, देशो जी, मेरी गल सुनो, कुछ नहीं होया इदां दा। ते फिर तुसी दसो, इस मंगल सूत्र ते सिंदूर दा की मतलब है? पढ़े लिए तो वधिया ही होया ना, ਤਾਂ ਮੇਰੇ ਸਾਹਮਣੇ ਵਿਆਹ ਦਾ ਪ੍ਰਸਤਾਵ ਰੱਖਿਆ ਸੀ। ਤੁਹਾਡੇ ਤਾਂ ਦਿਲ ਦੀ ਗੱਲ ਹੋ ਗਈ ਸਰ ਜੀ, ਤੁਸੀਂ ਇਹੀ ਤਾਂ ਚਾਹੁੰਦੇ ਸੀ ਨਾ, ਤੁਸੀਂ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀ। ਹੋਏ ਹੋਇਆ, ਤੁਸੀਂ ਮੇਰੇ ਜਜ਼ਬਾਤਾਂ ਨਾਲ ਖੇਡਿਆ ਸਰ ਜੀ, ਤੁਸੀਂ ਹਮੇਸ਼ਾ ਤੋਂ ਜਾਣਦੇ ਸੀ ਆਹ ਸਭ ਇੱਦਾਂ ਹੀ ਹੋਏਗਾ। ਮੈਨੂੰ ਯਕੀਨ ਨਹੀਂ ਆ ਰਿਹਾ ਦੇਸ਼ੋ ਜੀ, ਇਹ ਸਭ ਦੇ ਲਈ ਤੁਸੀਂ ਮੈਨੂੰ ਜ਼ਿੰਮੇਦਾਰ ਠਹਿਰਾ ਰਹੇ ਹੋ। ਤੁਸੀਂ ਆ ਸਭ ਕਿਉਂ ਕੀਤਾ? ਤੁਸੀਂ ਮੈਨੂੰ ਹਨੇਰੇ ਚ ਰੱਖਿਆ। ਮੈਂ ਤੁਹਾਡੀ ਪਰੇਸ਼ਾਨੀ ਸਮਝਦਾ, ਮੈਨੂੰ ਪਤਾ ਹੈ ਕਿ ਇਹ ਸਾਰੀਆਂ ਗੱਲਾਂ ਤੁਹਾਡੇ ਲਈ ਬਹੁਤ ਵੱਡੀਆਂ ਨੇ। ਤੁਸੀਂ ਨਾ ਭੁੱਲੋ, ਤੁਸੀਂ ਫੈਸਲਾ ਕੀਤਾ ਸੀ ਮੇਰੇ ਤੇ ਭਰੋਸਾ ਕਰਨ ਦਾ, ਤੇ ਤੁਹਾਡਾ ਇਹ ਫੈਸਲਾ ਗਲਤ ਸਾਬਿਤ ਨਹੀਂ ਹੋਇਆ। ਮੈਂ ਇਹੋ ਜਿਹਾ ਕੁਛ ਨਹੀਂ ਕੀਤਾ ਹੈ ਜਿਹਦੇ ਨਾਲ ਤੁਹਾਨੂੰ ਦੁੱਖ ਪਹੁੰਚੇ। ਹਾਂ, ਮੈਂ ਮੰਨਦਾ ਕਿ ਅਸੀਂ 7 ਫੇਰੇ ਪੂਰੇ ਕੀਤੇ ਨੇ, ਮੈਂ ਤੁਹਾਡੇ ਗਲੇ 'ਚ ਮੰਗਲ ਸੂਤਰ ਪਾਇਆ ਹੈ, ਤੁਹਾਡੀ ਮੰਗ ਵੀ ਭਰੀ ਹੈ, ਪਰ ਦੇਸ਼ੋ ਜੀ, ਇਸ ਸਭ ਦੇ ਨਾਲ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਇਸ ਸਭ ਦੇ ਲਈ ਨਾ ਤੁਸੀਂ ਮੈਨੂੰ ਮਾਫ਼ ਕਰ ਦਿਓ, ਪਰ ਇਹਨਾਂ ਸਾਰੀਆਂ ਰਸਮਾਂ ਦਾ ਕੋਈ ਮਤਲਬ ਨਹੀਂ। ਤੁਸੀਂ ਭੁੱਲ ਰਹੇ ਹੋ ਕਿ ਪੰਡਿਤ ਹੀ ਨਕਲੀ ਸੀ ਤੇ ਉਹਦੇ ਪੜ੍ਹੇ ਸਾਰੇ ਮੰਤਰ ਵੀ।
ये ब्याह नकली ही है देशो जी, रस्मां दा तां कोई मतलब ही नहीं रह गया, साडा ब्याह नहीं होया। हाँ मैं तुहानूं ब्याह दे लई प्रपोज कीता सी, मैं चाहुंदा सी कि अपनी सारी जिंदगी ना तुहाडे नाल ही बिताव, पर इतना धोखा करके नहीं, तुहाडी पूरी रसामंदी दे नाल मैं कदे भी इदां दा कुछ नहीं कर सकता जिहदे नाल तुहाडा दिल दुखी होए, तुहाडे नाल इदां दा कुछ भी करन दा मैं कदे सोच भी नहीं सकदा। ਜੀ ਕੀ ਹੋਇਆ, ਵਿਦਾਈ ਛੁਣ ਕਾਹਦੀ ਦੇਰੀ ਹੈ? ਮੈਂ ਆਪਣੀ ਨੂੰਹ ਨੂੰ ਜਲਦੀ ਤੋਂ ਜਲਦੀ ਘਰ ਲੈ ਕੇ ਜਾਣਾ ਚਾਹੁੰਦੀ ਹਾਂ, ਹਜੇ ਘਰ ਜਾ ਕੇ ਵੀ ਤਾਂ ਇੰਨੀਆਂ ਸਾਰੀਆਂ ਰਸਮਾਂ ਕਰਨੀਆਂ। ਭੈਣ ਜੀ ਬਸ ਦੇਸ਼ੋ ਆਉਂਦੀ ਹੋਊਗੀ, ਉਹ ਵੀ ਤਾਂ ਬਹੁਤ ਜ਼ਿਆਦਾ ਐਕਸਾਈਟਿਡ ਹੋਣੀ ਹੈ ਨਾ ਮੇਰੇ ਵਾਂਗ ਆਪਣੀ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਲਈ, ਉਹ ਵੀ ਇੱਕ ਨਵੀਂ ਫੈਮਿਲੀ ਦੇ ਨਾਲ। ਫਾਈਨਲੀ ਮੇਰਾ ਵਿਆਹ ਹੋ ਗਿਆ, ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ ਕਿ ਮੇਰੇ ਵਰਗੀ ਕੁੜੀ ਵੀ ਇੱਕ ਨੋਰਮਲ ਲਾਈਫ ਦਾ ਸੁਪਨਾ ਦੇਖ ਸਕਦੀ ਹੈ। ਮੰਮੀ ਜੀ ਅੱਜ ਤੋਂ ਮੈਂ ਦੇਸ਼ੋ ਵਾਂਗ ਨਾ ਨਿਸਵਾਰਥ ਹੋ ਕੇ ਪਰਿਵਾਰ ਦੇ ਬਾਰੇ ਸੋਚੂੰਗੀ। ਮੈਨੂੰ ਪਤਾ ਹੈ ਮੈਂ ਉਹਦੇ ਵਰਗੀ ਤਾਂ ਨਹੀਂ ਬਣ ਸਕਦੀ ਅਤੇ ਨਾ ਹੀ ਉਹਦੀ ਜਗ੍ਹਾ ਲੈ ਸਕਦੀ ਹਾਂ, ਪਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਕਿ ਮੈਂ ਘਰ 'ਚ ਤੇ ਤੁਹਾਡੇ ਦਿਲ ਦੇ ਵਿੱਚ ਆਪਣੀ ਇੱਕ ਜਗ੍ਹਾ ਬਣਾ ਸਕਾਂ। ਸਿੰਪਲ, ਮੈਨੂੰ ਤੇਰੇ ਤੇ ਪੂਰਾ ਯਕੀਨ ਹੈ, ਤੂੰ ਸਭ ਸਾਂਭ ਲੇਗੀ। ਸ਼ੁਕਰੀਆ ਮੰਮੀ ਜੀ, ਵੈਸੇ ਤਾਂ ਮੈਂ ਚਾਹੁੰਦੀ ਸੀ ਕਿ ਮੈਂ ਦੇਸ਼ੋ ਤੋਂ ਬਹੁਤ ਕੁਝ ਸਿੱਖਾਂ, ਪਰ ਸਮਾਂ ਹੀ ਬਹੁਤ ਹੋ ਗਿਆ, ਮੇਰੇ ਸਿਰ ਤੇ ਪਹਿਲਾਂ ਹੀ ਬਹੁਤ ਜ਼ਿੰਮੇਵਾਰੀਆਂ ਪੈ ਚੁੱਕੀਆਂ ਨੇ, ਪਰ ਮੈਂ ਇੱਕ ਜ਼ਰੂਰ ਕੋਸ਼ਿਸ਼ ਕਰੂੰਗੀ ਕਿ ਮੈਂ ਤੁਹਾਨੂੰ, ਅਰਮਾਨ ਨੂੰ ਤੇ ਆਪਣੇ ਹੋਣ ਵਾਲੇ ਇਸ ਬੱਚੇ ਨੂੰ ਨਾ ਇੱਕ ਪਰਫੈਕਟ ਲਾਈਫ ਦੇ ਸਕਾਂ। ਸਿੰਪਲ, ਮੇਰੀਆਂ ਬੈਸਟ ਵਿਸ਼ਿਸ ਵੀ ਤੇਰੇ ਨਾਲ ਹੈ, ਮੈਨੂੰ ਪੂਰੀ ਉਮੀਦ ਹੈ ਤੇਰੀ ਨਿਊ ਲਾਈਫ ਖੁਸ਼ੀਆਂ ਭਰੀ ਹੋਏਗੀ। ਥੈਂਕ ਯੂ ਸੋ ਮਚ ਮੈਮ। ਦੇਸ਼ੋ ਜੀ ਤੁਸੀਂ ਬੇਫਿਕਰ ਰਹੋ, ਸਭ ਕੁਝ ਉੱਦਾਂ ਹੀ ਹੋਏਗਾ ਜਿੱਦਾਂ ਅਸੀਂ ਡਿਸਾਈਡ ਕੀਤਾ ਸੀ, ਬਸ ਇੱਕ ਵਾਰ ਅਰਮਾਨ ਤੇ ਸਿੰਪਲ ਨੂੰ ਉਹਨਾਂ ਦੀ ਮੈਰਿਡ ਲਾਈਫ 'ਚ ਸੈਟਲ ਹੋ ਜਾਣ ਦੇ, ਫਿਰ ਅਸੀਂ ਵੱਖ ਹੋ ਜਾਵਾਂਗੇ, ਉਦੋਂ ਤੱਕ ਅਸੀਂ ਚੰਗੇ ਦੋਸਤਾਂ ਵਾਂਗ ਇੱਕੋ ਘਰ 'ਚ ਰਹਾਂਗੇ ਅਤੇ ਉਹ ਵੀ ਵੱਖ ਵੱਖ ਰੂਮਾਂ 'ਚ। ਜੇ ਤੁਹਾਨੂੰ ਅਜੇ ਵੀ ਲੱਗਦਾ ਨਾ ਦੇਸ਼ੋ ਜੀ ਕਿ ਮੈਂ ਤੁਹਾਡੇ ਨਾਲ ਕੋਈ ਵੀ ਧੋਖਾ ਕਰ ਰਿਹਾ, ਤਾਂ ਤੁਸੀਂ ਬਾਹਰ ਜਾਓ ਅਤੇ ਅਨਾਊਂਸ ਕਰ ਦਿਓ ਕਿ ਇਹ ਵਿਆਹ ਨਕਲੀ ਹੈ, ਤੁਸੀਂ ਮੇਰੇ ਨਾਲ ਮੇਰੇ ਘਰ ਨਹੀਂ ਜਾਣਾ ਚਾਹੁੰਦੇ। ਮੈਨੂੰ ਪਤਾ ਹੈ ਕਿ ਮੰਮੀ ਜੀ ਹਰਟ ਹੋਣਗੇ, ਪਰ ਮੈਂ ਤੁਹਾਨੂੰ ਹਰਟ ਨਹੀਂ ਕਰ ਸਕਦਾ, ਫੈਸਲਾ ਤੁਹਾਡਾ ਹੀ ਹੈ ਦੇਸ਼ ਜੀ। ਮੈਂ ਆਪ ਹੀ ਸਾਰਿਆਂ ਨੂੰ ਬਾਹਰ ਜਾ ਕੇ ਦੱਸ ਦਿੰਦਾ ਕਿ ਸੱਚ ਕੀ ਹੈ। ਰੁਕੋ ਸਰ ਜੀ, ਮੈਨੂੰ ਤੁਹਾਡੇ 'ਤੇ ਭਰੋਸਾ ਹੈ, ਮੈਨੂੰ ਮਾਫ਼ ਕਰਨਾ ਕਿ ਮੈਂ ਤੁਹਾਡੇ ਉੱਤੇ ਸ਼ੱਕ ਕੀਤਾ। ਦੇਸ਼ੋ ਜੀ ਮੈਂ ਸਮਝਦਾ ਹਾਂ ਕਿ ਇਹ ਸਭ ਕੁਝ ਤੁਹਾਡੇ ਲਈ ਆਸਾਨ ਨਹੀਂ ਹੈ, ਪਰ ਇਹ ਮੇਰੇ ਲਈ ਵੀ ਓਨਾ ਹੀ ਮੁਸ਼ਕਿਲ ਹੈ। ਦੇਸ਼ੋ ਜੀ ਮੈਂ ਤੁਹਾਡੀ ਅਰਮਾਨ ਅਤੇ ਸਿੰਪਲ ਦਾ ਵਿਆਹ ਕਰਾਉਣ 'ਚ ਹੈਲਪ ਜ਼ਰੂਰ ਕੀਤੀ ਹੈ, ਪਰ ਤੁਸੀਂ ਕੋਈ ਪ੍ਰੈਸ਼ਰ ਨਾ ਸਮਝੋ, ਤੁਸੀਂ ਆਪਣਾ ਫੈਸਲਾ ਲੈ ਸਕਦੇ ਹੋ। ਜੇ ਤੁਹਾਨੂੰ ਲੱਗਦਾ ਨਾ ਕਿ ਤੁਸੀਂ ਇਸ ਪਲਾਨ ਦੇ ਨਾਲ ਅੱਗੇ ਨਹੀਂ ਵਧਣਾ ਚਾਹੁੰਦੇ ਤਾਂ ਠੀਕ, ਅਸੀਂ ਇਸ ਵਿਆਹ ਨੂੰ ਕੈਂਸਲ ਕਰ ਦਿਆਂਗੇ। ਮੰਮੀ ਜੀ ਨੂੰ ਪਤਾ ਹੈ ਕਿ ਇਹ ਵਿਆਹ ਨਕਲੀ ਹੈ, ਪਰ ਉਹ ਇਸ ਨਕਲੀ ਵਿਆਹ ਦੇ ਨਾਲ ਵੀ ਖੁਸ਼ ਨੇ, ਪਰ ਕਦੇ ਨਾ ਕਦੇ ਤਾਂ ਸਾਨੂੰ ਵੱਖ ਹੋਣਾ ਹੀ ਪੈਣਾ ਸੀ। ਭਾਵੇਂ ਤੁਹਾਡੇ ਮੰਮੀ ਜੀ ਨੂੰ ਪਤਾ ਹੈ ਕਿ ਇਹ ਵਿਆਹ ਨਕਲੀ ਹੈ, ਫਿਰ ਵੀ ਉਹਨਾਂ ਨੇ ਸਾਡਾ ਸਾਥ ਦਿੱਤਾ, ਮੈਂ ਉਹਨਾਂ ਦਾ ਇੰਨਾ ਕੁ ਮਾਣ ਤਾਂ ਰੱਖ ਹੀ ਸਕਦੀ ਹਾਂ। ਜਿਵੇਂ ਤੁਹਾਨੂੰ ਠੀਕ ਲੱਗੇ। ਦੇਸ਼ੋ ਜੀ ਤੁਸੀਂ ਬੇਫਿਕਰ ਰਹੋ, ਸਭ ਕੁਝ ਉੱਦਾਂ ਹੀ ਹੋਏਗਾ ਜਿੱਦਾਂ ਅਸੀਂ ਡਿਸਾਈਡ ਕੀਤਾ ਸੀ, ਬਸ ਇੱਕ ਵਾਰ ਅਰਮਾਨ ਅਤੇ ਸਿੰਪਲ ਨੂੰ ਉਹਨਾਂ ਦੀ ਮੈਰਿਡ ਲਾਈਫ 'ਚ ਸੈਟਲ ਹੋ ਜਾਣ ਦੇ, ਫਿਰ ਅਸੀਂ ਵੱਖ ਹੋ ਜਾਵਾਂਗੇ, ਉਦੋਂ ਤੱਕ ਅਸੀਂ ਚੰਗੇ ਦੋਸਤਾਂ ਵਾਂਗ ਇੱਕੋ ਘਰ 'ਚ ਰਹਾਂਗੇ
ਤੇ ਉਹ ਵੀ ਵੱਖ ਵੱਖ ਰੂਮਾਂ 'ਚ। ਰਣਵੀਰ ਪੁੱਤਰ ਕੀ ਹੋਇਆ, ਦੇਸ਼ੋ ਕਿੱਥੇ ਹੈ? ਦੇਸ਼ੋ ਜੀ ਹੁਣ ਘਰ ਜਾਣ ਦੇ ਲਈ ਰੈਡੀ ਨੇ। ਉਹ ਐਕਚੁਅਲੀ ਥੋੜੇ ਇਮੋਸ਼ਨਲ ਹੋ ਗਏ ਸੀ, ਉਹਨਾਂ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਤੇ ਉਹ ਆਪਣਾ ਘਰ ਛੱਡ ਕੇ ਵੀ ਜਾ ਰਹੇ ਨੇ। ਮੈਂ ਸਮਝ ਸਕਦੀ ਹਾਂ ਪੁੱਤਰ, ਹਰ ਕੁੜੀ ਵਿਦਾਈ ਦੇ ਮੌਕੇ ਇਸੇ ਤਰ੍ਹਾਂ ਫੀਲ ਕਰਦੀ ਹੈ। ਮੈਂ ਦੇਸ਼ ਨੂੰ ਵਿਦਾਈ ਲਈ ਤਿਆਰ ਕਰਦੀ ਹਾਂ।